ਜਿੰਨਾ ਜਿੱਥੇ ਵੀ ਪਈਆਂ ਨੇ ਪੰਜਾਬ ਦੇ ਵਿੱਚ ਉਹਨਾਂ ਸਾਰਿਆਂ ਜਗ੍ਹਾ 'ਤੇ ਸਾਡੇ ਵਲੰਟੀਅਰ ਜਿਹੜੇ ਜੁਝਾਰੂ ਵਲੰਟੀਅਰ ਉਹ ਦਿਨ ਰਾਤ ਪਹਿਰਾ ਦੇ ਰਹੇ ਨੇ, ਰਾਖੀ ਕਰ ਰਹੇ ਨੇ। ਅਸਲ 'ਚ ਹੋਈ ਕੀ ਆ, ਸਿੱਖਾਂ ਦੀ ਉਹ ਆਪਦੇ ਭਵਿੱਖ ਦੀ ਰਾਖੀ ਕਰ ਰਹੇ ਨੇ ਅਤੇ ਉਹਨਾਂ ਨੂੰ ਉਮੀਦ ਹੈ ਕਿ 11 ਤਰੀਕ ਨੂੰ ਜਿਹੜਾ EVM ਦੇ ਰਿਜ਼ਲਟ ਆਉਣਗੇ ਉਹਦੇ ਨਾਲ ਸਾਡੇ ਪੰਜਾਬ ਨੂੰ ਕੋਈ ਨਵੀਂ ਰਾਹ ਮਿਲੂਗੀ, ਨਵੀਂ ਦਿਸ਼ਾ ਮਿਲੂਗੀ। ਅਤੇ ਮੈਂ ਉਹਨਾਂ ਦਾ ਜਜ਼ਬੇ ਨੂੰ ਸਲਾਮ ਕਰਨ ਲਈ ਮੈਂ ਅੱਜ ਨਿਕਲਿਆ ਅਤੇ ਪਟਿਆਲਾ, ਇਸ ਤੋਂ ਬਾਅਦ ਮੈਂ ਧੂਰੀ ਜਾਊਂਗਾ ਜਿੱਥੇ 6 ਹਲਕੇ ਸੰਗਰੂਰ ਦੇ ਉਹਨਾਂ ਦੀਆਂ ਮਸ਼ੀਨਾਂ ਪਈਆਂ ਨੇ, ਉਸ ਤੋਂ ਬਾਅਦ ਮੈਂ ਬਰਨਾਲੇ ਜਾਊਂਗਾ ਜਿੱਥੇ 3 ਹਲਕੇ ਬਰਨਾਲੇ ਦੇ ਜਿਹੜੇ ਨੇ ਮਹਿਲ ਕਲਾਂ ਅਤੇ ਭਦੌੜ ਬਰਨਾਲੇ ਦੇ ਮਸ਼ੀਨਾਂ ਪਈਆਂ ਨੇ। ਫਿਰ ਮੈਂ ਮਾਨਸਾ ਜਾਊਂਗਾ, ਉਸ ਤੋਂ ਬਾਅਦ ਬਠਿੰਡਾ ਜਾਊਂਗਾ, ਫਿਰ ਫਾਜ਼ਿਲਕਾ, ਮਲੋਟ, ਮੁਕਤਸਰ, ਮੋਗਾ, ਪੱਟੀ, ਤਰਨ ਤਾਰਨ, ਸਾਰੇ ਪੰਜਾਬ ਦੇ ਵਿੱਚ ਮੈਂ 3-4 ਦਿਨਾਂ ਦੇ ਵਿੱਚ ਜਾਊਂਗਾ ਅਤੇ ਉਹਨਾਂ ਦਾ ਹੌਸਲਾ ਵਧਾਊਂਗਾ। ਨਾਈਲੋ ਨੂੰ ਜੋ ਛੱਡਿਆ ਗਿਆ ਹੈਗਾ ਜੀ, ਕੀ ਲੱਗਦਾ ਹੈ ਤੁਹਾਨੂੰ, ਕੀ ਹੈਗਾ ਪੰਜਾਬ ਦੇ ਪਾਣੀ ਦੇ ਮੁੱਦਿਆਂ ਨੂੰ? ਹਾਂਜੀ, ਅਭੈ ਚੌਟਾਲਾ ਨੂੰ ਪਕੜਿਆ ਗਿਆ 2 ਦਿਨ, ਇਹ ਸਭ ਡਰਾਮੇ ਕਰ ਰਹੇ ਨੇ। 4 ਮਿੰਟ ਅਭੈ ਚੌਟਾਲਾ ਨੂੰ 10 ਸਾਲ ਪਹਿਲਾਂ ਤੋਂ ਨਹੀਂ ਯਾਦ ਆਈ SYL ਦੀ, ਕਿਉਂਕਿ ਉਦੋਂ ਉਹਨਾਂ ਦੇ ਪਰਮ ਮਿੱਤਰ ਪ੍ਰਕਾਸ਼ ਸਿੰਘ ਬਲ ਦਾ ਰਾਜ ਸੀ, ਸਰਕਾਰ ਨੂੰ ਸੰਕਟ ਪੈ ਜਾਣਾ ਸੀ। ਸੋ ਇਹ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੇ ਸਾਜ਼ਿਸ਼ਾਂ ਨੇ, ਪਰ ਪੰਜਾਬ ਦੇ ਲੋਕ ਬਹੁਤ ਸਮਝਦਾਰ ਨੇ, ਉਹਨਾਂ ਨੂੰ ਸਾਰਾ ਪਤਾ ਕੌਣ ਇਹਦੇ ਸਿਆਪੇ ਦੀ ਜੜ ਹੈ, ਆਪ ਹੀ ਇਹ ਸਿਆਪਿਆਂ ਦੀ ਜੜ ਨੇ, ਆਪ ਹੀ ਪਾਣੀ ਦੇ ਰਖਵਾਲੇ ਕਰਦੇ। ਇਹ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਨਹੀਂ ਬਣਿਆ ਜਾ ਸਕਦਾ। ਮਨ ਸਾਹਿਬ ਤੁਸੀਂ ਕਹਿ ਰਹੇ ਹੋ 100% ਸਰਕਾਰ ਆ ਰਹੀ ਹੈ, 100%, ਮੈਂ ਕਹਿੰਦਾ ਵੀ 0.5% ਜੇ ਚਾਂਸ ਹੈ ਤ੍ਰਿਸ਼ੰਕੂ ਬਣਦੀ ਹੈ, ਉਸ ਹਾਲਾਤ 'ਚ ਆਮ ਆਦਮੀ ਪਾਰਟੀ ਦਾ ਚਾਂਸ ਹੈ ਹੀ ਨਹੀਂ। ਇੱਕ ਸੈਕਿੰਡ ਜੇ ਕੋਈ ਇਦਾਂ ਦੇ ਹਾਲਾਤ ਆਮ ਆਦਮੀ ਪਾਰਟੀ ਤੱਕ ਕਦੇ ਕਿਸੇ ਨਾਲ ਅਲਾਈਅੰਸ ਨਹੀਂ ਕਰਨਾ ਸੀ, ਇਹ ਪਹਿਲਾਂ ਕਲੀਅਰ ਕਰ ਦਿੱਤਾ, ਪਰ ਅਲਾਈਅੰਸ ਦੀ ਲੋੜ ਹੀ ਨਹੀਂ ਪੈਣੀ, 100 ਤੋਂ ਵੱਧ ਸੀਟਾਂ ਆ ਰਹੀਆਂ ਨੇ। ਆਪ ਜੀ ਦੇਖ ਰਹੇ ਹੋ ਪਟਿਆਲਾ TV, ਪਟਿਆਲਾ TV ਜੋੜੇ ਆਪ ਜੀ ਨੂੰ ਸੋਹਣੇ ਪੰਜਾਬ ਅਤੇ ਦੇਸ਼ ਨਾਲ, ਹਮੇਸ਼ਾ ਦੇਖਦੇ ਰਹੋ ਪਟਿਆਲਾ TV। ਇੰਸਟੀਚਿਊਟ ਆਫ ਮੈਡੀਕਲ ਟੈਕਨੋਲੋਜੀ ਦੁਬਈ ਗਲੋਬਲ ਅਚੀਵਰ ਅਵਾਰਡ ਨਾਲ ਸਨਮਾਨਿਤ, IPMT ਯੂਨੀਵਰਸਿਟੀ ਅਤੇ PTU ਤੋਂ ਮਾਨਤਾ ਪ੍ਰਾਪਤ, 10ਵੀਂ ਅਤੇ +2 ਤੋਂ ਬਾਅਦ OT, DMLT, X-ray, ਆਪਥਲੈਮਿਕ ਅਸਿਸਟੈਂਟ, ECG, ਫਿਜ਼ੀਓਥੈਰੇਪੀ ਡਿਪਲੋਮੇ, ਇੱਥੇ ਕੰਪਿਊਟਰਾਈਜ਼ਡ ਲੈਬ, ਆਪਰੇਸ਼ਨ ਥੀਏਟਰ, ਐਕਸਰੇ ਪਲਾਂਟ, ECG ਮਸ਼ੀਨ, ਆਈ ਟੈਸਟਿੰਗ ਅਤੇ ਚਸ਼ਮੇ ਬਣਾਉਣ ਦੀਆਂ ਮਸ਼ੀਨਾਂ ਵੀ ਮੌਜੂਦ ਹਨ। ਹੋਸਟਲ ਵਿੱਚ ਖਾਣੇ ਦਾ ਖਾਸ ਪ੍ਰਬੰਧ, ਅੱਜ ਹੀ ਸੰਪਰਕ ਕਰੋ ਗੁਰੂ ਨਾਨਕ ਇੰਸਟੀਚਿਊਟ ਆਫ ਮੈਡੀਕਲ ਟੈਕਨੋਲੋਜੀ, ਮੇਨ ਰੋਡ, ਫੈਕਟਰੀ ਏਰੀਆ, ਨੇੜੇ ਸ਼ਿਵ ਮੰਦਿਰ, ਪਟਿਆਲਾ।